90 मिनट तो है। बहुत है। Hey, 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 hey
आख न सकदे जी सोता सतगुरु दी असीं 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 आख न सकदे जी सोता सतगुरु दी छोड़ न सकदे जी अब छोड़ न सकदे जी मैं मां सतगुरु दी अब छोड़ न सकदे जी मैं मां सतगुरु दी अब छोड़ न सकदे जी मैं मां सतगुरु दी अब छोड़ न सकदे जी मैं मां सतगुरु दी मैं मां दुखड़ा देवे बाणी गुंगिया नु मैं मां दुखड़ा देवे बाणी गुंगिया नु ਪਹਿਲਾਂ ਕਰ ਲਓ ਅਰਦਾਸ।
उसके संबंध में सच्चे पातशाह जीओ आप जी के छत्र छाया हेठ पंजा प्यारां दी अगवाई अंदर सच्चे पातशाह जीओ 16 श्री अखंड जाप आरंभ करन वास्ते आप जी के पावन स्वरूप सच्चे पातशाह जीओ पालकी साहिब तैयार की है। सच्चे पातशाह कृपा करनी आग्या बख्शो जी सेवक परिवारों दी शुभ मनोकामना पूरी करनियाँ अन्या संगत हाजरियां दर प्रवान करनिया। सच्चे पातशाह जीओ आप जी समूह संगत सेवादार हाजिर हैं चाले पण की आग्या बख्शो जी सुख होवे नाम चिते आवे गुरु नानक नाम चढ़दी कला ते बाबा जी Thank you.
ਕੇ ਆ ਜਾ Thank you.
Thank you.
ਬਾਬਾ ਜੀ ਪਿੱਛੇ ਨੂੰ ਹੋ ਜਾ ਥੋੜਾ ਤੁਸੀਂ ਮੋਰ ਲੈ ਪਿੱਛੇ ਹੋ ਜਾ चल ठीक है मैं बाद च करदा ओके भाजी पिछे नूं हो जाओ भी नाल नूं हो जा तुसीं भी नाल नूं हो जा जगह ने जगह इधर देखो जी सारे जने इधर देखो जी सारे जने ਸਤਿਗੁਰ ਨਾਮ ਨਾ ਪਾਈਏ ਪੂਜੋ
ਕਰ ਵਿਚਾਰ ਨਾਨਕ ਪੂਰੇ ਭਾਗ ਸਤਿਗੁਰ ਮਿਲੇ ਸੁਖ ਪਾਏ ਜੋ ਵਿਚਾਰ ਮਹੱਲਾ ਤੀਜਾ ਕਿਆ ਗਭਰੂ ਕਿਆ ਬਿਰਦ ਹੈ ਮਨ ਮੁਖ ਤ੍ਰਿਸ਼ਨਾ ਭੁੱਖ ਨਾ ਜਾਏ ਗੁਰਮੁਖ ਜਾਦੇ ਰਤਿਆ ਸੀਤਲ ਹੋਏ ਆਪ ਗਵਾਏ ਅੰਦਰ ਤ੍ਰਿਪਤ ਸੰਤੋਖਿਆ ਫਿਰ ਭੁੱਖ ਨਾ ਲੱਗੇ ਆਏ ਨਾਨਕ ਜੇ ਗੁਰਮੁਖ ਕਰੇ ਸੋ ਪ੍ਰਾਣ ਹੈ ਜੋ ਨਾਮ ਰਹੇ ਲਾਏ ਪੌੜੀ ਹਉ ਬਲਿਹਾਰੀ ਤਿੰਨ ਕਹੋ ਜੋ ਗੁਰਮੁਖ ਸਿੱਖਾ ਜੋ ਹਰ ਨਾਮ ਧਿਆਇਂਦੇ ਤਿੰਨ ਦਰਸ਼ਨ ਪਿਖਾ ਸੁਣ ਕੀਰਤਨ ਹਰ ਗੁਣਵਾ ਹਰ ਜਸ ਮਨ ਲਿਖਾ ਹਰ ਨਾਮ ਸਲਾਹੀ ਰੰਗ ਸਿਉਂ ਸਭ ਕਿਲੇ ਕ੍ਰਿਖਾ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿੱਥੇ ਮੇਰਾ ਗੁਰ ਧਰੇ ਵਿਖਾ ਹਰ ਨਾਮ ਸਲਾਹੀ ਰੰਗ ਸਿਉਂ ਸਭ ਕਿਲੇ ਕ੍ਰਿਖਾ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿੱਥੇ ਮੇਰਾ ਗੁਰ ਧਰੇ ਵਿਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਮ ਕਲੀ ਮਹੱਲਾ ਤੀਜਾ ਆਨੰਦ ਕੀ ਓਂਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਿਵਾਰ ਭਰੀਆਂ ਸ਼ਬਦ ਗਾਵਣੇ ਆਈਆਂ ਸ਼ਬਦੋ ਤਾਂ ਗਾਵੋ ਹਰੀ ਕੇਰਾ ਮੰਜਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਾਰੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਰੂਹ ਸਾਹ ਵੀ ਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸੋ ਨਗਲਾ ਸਮਰੱਥ ਸੁਆਮੀ ਸੋ ਕੇ ਮਨ ਵਿਸਾਰੇ ਕਹਿ ਨਾਨਕ ਮਨ ਮੇਰੇ ਸਾਰੋ ਹਰ ਨਾਲੇ ਸਾਚੇ ਸਹਿਵਾ ਕਿਆ ਨਾਹੀਂ ਕਰ ਤੇਰੇ ਧਰਤਾ ਤੇਰੇ ਸਭ ਕੁਛ ਹੈ ਜਿਸ ਦੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਵਸਾਵੇ ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਹਿਜ ਕਿਆ ਨਹੀਂ ਤਰਤੇ ਰਹਿ ਸਾਚਾ ਨਾਮ ਮੇਰਾ ਧਾਰੋ ਸਾਚ ਨਾਮ ਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਬਿਟੋ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣਹੋ ਸੰਤੋ ਸ਼ਬਦ ਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਬਾਜੇ ਪੰਛਾ ਉਤੇ ਕਰ ਸੁਭਾਗੈ ਸ਼ਬਦ ਬਾਜੇ ਕਲਾ ਜਿਤ ਕਰ ਧਾਰੀਆ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧਿਨ ਕੋ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੈਂ ਸੁਖਵਾ ਤਿਤ ਧਾਰਿਆਂ ਨੂੰ ਹੱਥ ਲਾਗੇ ਆਨੰਦ ਸੁਣੋ ਬੜ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਸੇ ਪੂਰੇ ਉਤੇ ਜਾਣੀ ਸੁਣਤੇ ਪੁਨੀਤ ਕਹਿਤੇ ਪਵਿੱਤ ਸਤੁਰਿਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਸੁਣਤੇ ਪੁਨੀਤ ਕਹਿਤੇ ਪਵਿੱਤ ਸਤੁਰਿਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
अरदास बेनती एक ओंकार श्री वाहिगुरु जी की फतेह श्री भगवती जी सहाय पातशाह जी दसवें प्रथम भगवती सिमर कै गुरु नानक लई ध्याए फिर आनंद गुरु ते अमरदास रामदास हुए सहाय अर्जन हर गोबिंद सिमर श्री हर राय श्री हर कृष्ण ध्याई डिठे संत बजाए तेग बहादुर सिमरी है करनम दयावे ताए साधनाए सहाय साधनाए सहाय जी दसवें पातशाह श्री गुरु गोबिंद सिंह महाराज चिट्टिया बाजा वाले शमशेरे पिता सरबंश दानी साधनाए सहाय साधनाए सहाय धन धन दसा पातशाह के सरूप श्री गुरु ग्रंथ साहब जी के पाठ की दाल का ध्यान करके बोलो जी गुरु साहबां दे पंज प्यारे चार साहबजादे चाली मुक्ते हाड़ियां जपियां तपियां जिन्हां नाम जपिया वंड के छकिया देग चलाई तेग वाही देख के आंडठ कीता तिन्हां दी कमाई दा ध्यान करके बोलो जी वाहिगुरू जिन्हां सिंघां सिंघणियां ने धर्म हेत सीस दिते बंद बंद कटवाए पुठियां खलां कराईआं तां नारायण चराए उपदियां देगां विच बैठे गुरदुआरे कुरबानियां कीतियां बच्चियां दे टोटे करवाए गलां विच हार पाए मुखो सिरी विचारे तेरे भाणे नूं मिठा मिठा के जाने सिखी सिदक के सां सुवासा संग नभाई तिन्हां दी कमाई दा ध्यान करके बोलो जी वाहिगुरू पंजां तख्तां सरबत गुरदुआरां दा ध्यान करके बोलो जी वाहिगुरू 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 प्रथम है सरबत खालसा जी की अरदास है जी सरबत खालसा जी को वाहिगुरू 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 नाम चित्तिया वि जितावन का सदका सर्व सुख होवे जहां जहां खालसा जी साहिब तहां तहां रशिया रियायत देख देख पते बरदगी पैज पंथ की जय श्री साहब जी सहाय गुरु खालसे जी के बोल वाले बोलो जी वाहिगुरू वाहिगुरू आप दे सिखां नूं सिखी दान केस दान रहत दान भविक दान वसल दान भरोसा दान दाना सिर दान नाम दान श्री अमृतसर जी दर्शन इशनान चौंकियां झंडे पुंगे जुगो जुग डल धर्म का जयकार बोलो जी वाहिगुरू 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 हिर माणिया दे माण नितानिया दे तान निरोटियां दी ओट ने आसरियो के आसरे धन धन गुरु नानक देव सच्चे पातशाह जी धन धन दशमेश किता धन धन दसा पातशाह जी के सरूप साहब श्री गुरु ग्रंथ साहब शहीद दसम गुरुद्वार पातशाह जीओ धन धन श्री नाम कुल राजा साहब जी धन धन शहीद बाबा करम सिंह जी सच्चे पातशाह जीओ आप जी के पावन स्थान पिपली साहब विखे सच्चे पातशाह जीओ जो हर साल आप जी की सालाना याद मनाई जाती है सच्चे पातशाह जीओ आप जी की सालाना याद अंदर सच्चे पातशाह जीओ इस वेले आप जी की समूह संगत अते 16 सेवक परिवार सच्चे पातशाह जीओ जो आप जी के 16 श्री अखंड जापां की आरंभता करने वास्ते सच्चे पातशाह जीओ जो आप जी के नवे हाल की उसारी की है सच्चे पातशाह जीओ आप जी दंगत वालों सेवादारा वालों सच्चे पातशाह जीओ उसका उद्घाटन सच्चे पातशाह जीओ पंजा प्यारियां ने किया है सच्चे पातशाह जीओ कृपा करनी मेहर करनी सच्चे पातशाह जीओ जिन्हां सेवक परिवार ने श्री अखंड जापां की सेवा ली है उन्होंने नाम इस प्रकार हैं पहले श्री अखंड जाप की सेवा आप जी दी नगर दियां समूह संगत वालों अपन कित कमाइया सफला करते हुए परिवार की तंदुरुस्ती नगर की सुख वास्ते सभा के भले वास्ते अरदास बेनती करते हुए आप जी का शुकराना कर लगे सच्चे पातशाह जीओ दूसरे श्री अखंड जाप की सेवा आप जी के डेरे के मुख्य सेवादार सच्चे पातशाह जीओ स्वर्गीय गुरमेल सिंह जी लैणा परिवार ते बीबी दर्शन कौर लैणा परिवार वालों सच्चे पातशाह जीओ सरबत के भले वास्ते अरदास बेनती करते हुए आप जी का शुकराना कर लगे सच्चे पातशाह जीओ इसे ही परिवार वालों आप जी के निशान साहब के जोड़े की सेवा की है सच्चे पातशाह जीओ तीसरे श्री अखंड जाप की सेवा आप जी का परिवार सच्चे पातशाह जीओ भाई सोनी सिंह सुरेंद्र सिंह सपुत्र गुरदेव सिंह के परिवार वालों परिवार की सुख शांति वास्ते आप जी की याद में आप जी का शुकराना कर लगे सच्चे पातशाह जीओ चौथे श्री अखंड जाप की सेवा आप जी का परिवार भाई सुखविंदर सिंह कनेडा सपुत्र तरसेम सिंह जी नंबरदार परिवार सच्चे पातशाह जीओ भाई सुखविंदर सिंह के सपुत्र काका गुरदेज सिंह बलदेज सिंह समूह परिवार वालों सच्चे पातशाह जीओ परिवार की तंदुरुस्ती बच्चों की चढ़ती कला वास्ते आप जी का शुकराना कर लगे हैं पंजवें श्री अखंड जाप की सेवा भाई कमलजीत सिंह सपुत्र अजैब सिंह जी कनेडा वाले परिवार वालों सच्चे पातशाह जीओ परिवार की तंदुरुस्ती वास्ते आप जी का शुकराना कर लगे हैं छेवें श्री अखंड जाप की सेवा पिंड मीरोवाल तो सच्चे पातशाह जीओ बीबी रजविंदर कौर पत्नी बलवीर सिंह तिना के सपुत्र काका अमृतपाल सिंह सच्चे पातशाह जीओ बच्चों की तंदुरुस्ती परिवार की चढ़ती कला वास्ते आप जी का शुकराना कर लगे हैं
ਸਤਵੇਂ ਸ਼੍ਰੀ ਅਖੰਡ ਜਾਪ ਦੀ ਸੇਵਾ ਸੱਚੇ ਪਾਤਸ਼ਾਹ ਜੀਓ, ਭਾਈ ਅਵਤਾਰ ਸਿੰਘ ਸਪੁੱਤਰ ਜੋਗਿੰਦਰ ਸਿੰਘ ਜੀ ਟੇਕਾ ਪਰਿਵਾਰ ਕਰੇਡਾ ਵਾਲਾ ਪਰਿਵਾਰ ਸੱਚੇ ਪਾਤਸ਼ਾਹ ਜੀਓ, ਤਿੰਨਾਂ ਦੇ ਸਪੁੱਤਰ ਭਾਈ ਹਰਦੀਪ ਸਿੰਘ ਜੀ ਜੰਗੀ ਅਤੇ ਮਨਜੀਤ ਸਿੰਘ ਜੀ USA ਸਮੂਹ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੀ ਯਾਦ ਵਿੱਚ ਪਰਿਵਾਰ ਦੀ ਤੰਦਰੁਸਤੀ ਵਾਸਤੇ ਆਪ ਜੀ ਦਾ ਸ਼ੁਕਰਾਨਾ ਕਰਨ ਲੱਗੇ ਹਨ। ਅੱਠਵੇਂ ਸ਼੍ਰੀ ਅਖੰਡ ਜਾਪ ਦੀ ਸੇਵਾ ਬੀਬੀ ਗੁਰਮੀਤ ਕੌਰ ਅਤੇ ਕਸ਼ਮੀਰ ਕੌਰ UK ਪਰਿਵਾਰ ਪਿੰਡ ਸ਼ੋਕਰਾ ਤੋਂ ਸੱਚੇ ਪਾਤਸ਼ਾਹ ਜੀਓ ਪਰਿਵਾਰ ਦੀ ਤੰਦਰੁਸਤੀ ਵਾਸਤੇ ਆਪ ਜੀ ਦਾ ਸ਼ੁਕਰਾਨਾ ਕਰਨ ਲੱਗੇ ਹਨ। ਨੌਵੇਂ ਸ਼੍ਰੀ ਅਖੰਡ ਜਾਪ ਦੀ ਸੇਵਾ ਭਾਈ ਸੁਖਵਿੰਦਰ ਸਿੰਘ ਸਪੁੱਤਰ ਸਰਵਣ ਸਿੰਘ ਜੀ ਨਲੀਆ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਉਹ ਪਰਿਵਾਰ ਦੀ ਤੰਦਰੁਸਤੀ ਵਾਸਤੇ ਆਪ ਜੀ ਦਾ ਸ਼ੁਕਰਾਨਾ ਕਰਨ ਲੱਗੇ ਹਨ। ਦਸਵੇਂ ਸ਼੍ਰੀ ਅਖੰਡ ਜਾਪ ਦੀ ਸੇਵਾ ਭਾਈ ਗੁਰਮੁਖ ਸਿੰਘ ਜੀ ਭਾਰ ਸਿੰਘ ਪ੍ਰਭੂ ਸੱਚੇ ਪਾਤਸ਼ਾਹ ਜੀ ਉਹ ਪਰਿਵਾਰ ਦੀ ਤੰਦਰੁਸਤੀ ਆਪ ਜੀ ਦੀ ਯਾਦ ਵਿੱਚ ਸੱਚੇ ਪਾਤਸ਼ਾਹ ਜੀ ਉਹ ਆਪ ਜੀ ਦਾ ਸ਼ੁਕਰਾਨਾ ਕਰਨ ਲੱਗੇ ਹਨ। ਗਿਆਰਵੇਂ ਸ਼੍ਰੀ ਅਖੰਡ ਜਾਪ ਦੀ ਸੇਵਾ ਭਾਈ ਜੋਗਿੰਦਰ ਸਿੰਘ ਜੀ ਰਕੈਂਡੇ ਵਾਲੇ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਉਹ ਪਰਿਵਾਰ ਦੀ ਤੰਦਰੁਸਤੀ ਵਾਸਤੇ ਆਪ ਜੀ ਦਾ ਸ਼ੁਕਰਾਨਾ ਕਰਨ ਲੱਗੇ ਹਨ। ਬਾਰਵੇਂ ਸ਼੍ਰੀ ਅਖੰਡ ਜਾਪ ਦੀ ਸੇਵਾ ਭਾਈ ਮੇਜਰ ਸਿੰਘ ਜੀ ਇਟਲੀ ਵਾਲੇ ਪਰਿਵਾਰ ਵੱਲੋਂ ਆਪਣੇ ਪਿਤਾ ਧਰਮ ਸਿੰਘ ਅਤੇ ਮਾਤਾ ਸਿਮਰ ਕੌਰ ਅਤੇ ਭਰਾ ਹਰਜਿੰਦਰ ਸਿੰਘ ਸੱਚੇ ਪਾਤਸ਼ਾਹ ਜੀ ਉਹ ਤਿੰਨਾਂ ਦੀ ਯਾਦ ਵਿੱਚ ਅਤੇ ਪਰਿਵਾਰ ਦੀ ਤੰਦਰੁਸਤੀ ਵਾਸਤੇ ਆਪ ਜੀ ਦਾ ਸ਼ੁਕਰਾਨਾ ਕਰਨ ਲੱਗੇ ਹਨ। ਤੇਰਵੇਂ ਸ਼੍ਰੀ ਅਖੰਡ ਜਾਪ ਦੀ ਸੇਵਾ ਬੀਬੀ ਜਸਵਿੰਦਰ ਕੌਰ ਸੁਪਤਨੀ ਅਵਤਾਰ ਸਿੰਘ ਤਿੰਨਾਂ ਦੇ ਸਪੁੱਤਰ ਕਾਕਾ ਗੁਰਵਿੰਦਰ ਸਿੰਘ ਦਲਵਿੰਦਰ ਸਿੰਘ ਪਿੰਡ ਮਸਾਣੀ ਤੋਂ ਸੱਚੇ ਪਾਤਸ਼ਾਹ ਜੀ ਉਹ ਪਰਿਵਾਰ ਦੀ ਤੰਦਰੁਸਤੀ ਵਾਸਤੇ ਆਪ ਜੀ ਦਾ ਸ਼ੁਕਰਾਨਾ ਕਰਨ ਲੱਗੇ ਹਨ। ਚੌਦਵੇਂ ਸ਼੍ਰੀ ਅਖੰਡ ਜਾਪ ਦੀ ਸੇਵਾ ਭਾਈ ਜਸਦੀਪ ਸਿੰਘ ਅਤੇ ਬੀਬੀ ਮਨਦੀਪ ਕੌਰ USA ਵਾਲਾ ਪਰਿਵਾਰ ਪਿੰਡ ਖੜਗੜ ਕਲਾਂ ਤੋਂ ਸੱਚੇ ਪਾਤਸ਼ਾਹ ਜੀ ਉਹ ਪਰਿਵਾਰ ਦੀ ਤੰਦਰੁਸਤੀ ਵਾਸਤੇ ਆਪ ਜੀ ਦਾ ਸ਼ੁਕਰਾਨਾ ਕਰਨ ਲੱਗੇ ਸੱਚੇ ਪਾਤਸ਼ਾਹ ਜੀ ਉਹ। ਪੰਦਰਵੇਂ ਸ਼੍ਰੀ ਅਖੰਡ ਜਾਪ ਦੀ ਸੇਵਾ ਬੀਬੀ ਕੁਲਵਿੰਦਰ ਕੌਰ ਕਨੇਡਾ ਸਪੁੱਤਰੀ ਤਰਸੇਵ ਸਿੰਘ ਜੀ ਨੰਬਰਦਾਰ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਉਹ ਜੋ SKS ਡਰਾਈਵਨ ਸਕੂਲ ਸ਼ਹੀਦ ਬਾਬਾ ਕਰਮ ਸਿੰਘ ਦੇ ਨਾਂ 'ਤੇ ਚੱਲ ਰਿਹਾ ਹੈ ਕਨੇਡਾ ਵਿਖੇ ਸੱਚੇ ਪਾਤਸ਼ਾਹ ਜੀ ਉਸ ਦੀ ਚੜ੍ਹਦੀ ਕਲਾ ਵਾਸਤੇ ਪਰਿਵਾਰ ਦੀ ਤੰਦਰੁਸਤੀ ਵਾਸਤੇ ਆਪ ਜੀ ਦਾ ਸ਼ੁਕਰਾਨਾ ਕਰਨ ਲੱਗੇ ਨੇ ਸੱਚੇ ਪਾਤਸ਼ਾਹ ਜੀ ਉਹ। ਸੋਲ੍ਹਵੇਂ ਸ਼੍ਰੀ ਅਖੰਡ ਜਾਪ ਦੀ ਸੇਵਾ ਆਪ ਜੀ ਦੀਆਂ ਸਮੂਹ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਜੀ ਉਹ ਜੋ ਦਿੱਲੀ ਵਿਖੇ ਸੱਚੇ ਪਾਤਸ਼ਾਹ ਜੀ ਉਹ ਕਿਸਾਨ ਅੰਦੋਲਨ ਚੱਲ ਰਿਹਾ ਹੈ ਕਿਸਾਨਾਂ ਦੀ ਚੜ੍ਹਦੀ ਕਲਾ ਵਾਸਤੇ ਕਾਰਜਾਂ ਦੀ ਸਫਲਤਾ ਵਾਸਤੇ ਅਰਦਾਸ ਬੇਨਤੀ ਕਰਦੇ ਹੋਏ ਆਪ ਜੀ ਦਾ ਸ਼ੁਕਰਾਨਾ ਕਰਨ ਲੱਗੇ ਹਨ। ਕਿਰਪਾ ਕਰਨੀ, ਮਿਹਰ ਕਰਨੀ, ਆਪਣੀਆਂ ਸੰਗਤਾਂ ਦੀਆਂ ਪਰਿਵਾਰਾਂ ਦੀਆਂ ਸ਼ੁਭ ਮਨੋਕਾਮਨਾ ਪੂਰੀਆਂ ਕਰਨੀਆਂ, ਦੇਸ਼ਾਂ ਪ੍ਰਦੇਸ਼ਾਂ ਵਿੱਚ ਰੱਖਿਆ ਕਰਨੀ, ਕਾਰੋਬਾਰ ਵਿੱਚ ਤਰੱਕੀਆਂ ਲੱਛਣੀਆਂ, ਪਰਿਵਾਰਾਂ ਨੂੰ ਚੜ੍ਹਦੀਆਂ ਕਲਾ ਲੱਛਣੀਆਂ, ਅੱਗੇ ਤੋਂ ਇਸੇ ਤਰ੍ਹਾਂ ਸੇਵਾ ਕਰਨ ਦੇ ਮਨ ਉਧਰ ਬਖਸ਼ਣੇ ਸੱਚੇ ਪਾਤਸ਼ਾਹ ਜੀ ਉਹ ਆਈ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾਂ ਦਰ ਪ੍ਰਵਾਨ ਕਰਨੀ, ਨਾਮ ਦੀਆਂ ਦਾਤਾਂ ਬਖਸ਼ਣੀਆਂ, ਨਗਰ ਖੇੜੇ ਸੁਖਰਤਾਂ ਲਈ ਸਰਬੱਤ ਦਾ ਭਲਾ ਕਰਨਾ, ਆਪਣੇ ਡੇਰੇ ਦੀ ਚੜ੍ਹਦੀ ਕਲਾ ਬਖਸ਼ਣੀ, ਸੇਵਾਦਾਰਾਂ ਦੇ ਸਿਰ 'ਤੇ ਮਿਹਰਤ ਰੱਖਣਾ ਸੱਚੇ ਪਾਤਸ਼ਾਹ ਜੀ ਉਹ। ਆਪ ਜੀ ਦੀਆਂ ਸਮੂਹ ਸੰਗਤਾਂ ਵੱਲੋਂ ਸ਼੍ਰੀ ਅਖੰਡ ਜਾਪਾਂ ਦੀ ਰੰਭਤਾ ਵਾਸਤੇ ਆਪ ਜੀ ਦੀਆਂ ਸਭੇ ਸਮੱਲੀਆਂ ਧੂਪ ਜੋ ਦਰਸ਼ਨੀ ਭੇਟਾ ਪਾਠੀ ਸਿੰਘ ਹਾਜ਼ਰ ਹਨ। ਪਾਠੀ ਸਿੰਘਾਂ ਨੂੰ ਪਾਠ ਕਰਨ ਦਾ, ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ ਸੱਚੇ ਪਾਤਸ਼ਾਹ ਜੀ ਉਹ। ਪਰਿਵਾਰਾਂ ਵੱਲੋਂ ਦੇਗਾਂ ਸੱਜ ਕੇ ਹਾਜ਼ਰ ਕੀਤੀਆਂ ਦਰ ਪ੍ਰਵਾਨ ਕਰੋ ਜੀ। ਪ੍ਰਵਾਨ ਹੋਵਾ ਪ੍ਰਸ਼ਾਦ ਸਮੂਹ ਸੰਗਤ ਦੀ ਰਸਨਾ ਲਾਇਕ ਹੋਵੇ, ਜੋ ਜੀ ਛਕੇ ਸਵਾਸ ਸਵਾਸ ਸਾਹਿਬ ਜੀ ਦਾ ਨਾਮ ਜਪੇ। ਕਿਰਪਾ ਕਰੋ ਆਪਣੇ ਅਲਾਹੀ ਹੁਕਨਾਮੇ ਬਖਸ਼ ਕਰਦੇ ਹੋਏ 16 ਸ਼੍ਰੀ ਅਖੰਡ ਜਾਪ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਸੁੱਖ ਹੋਵੇ ਨਾਮ ਚਿੱਤੇ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੀ ਬਾਣੀ। ਗੁਣ ਗੋਪਾਲ ਨਿਧ ਗਾਇਣ
ਹੈ ਸਮਾਨੇ ਉਪਜਿਓ ਸਗਲੇ ਦੂਖ ਭਲਾਇਣ ਰਹਾਉ ਜੋ ਮੰਗੈ ਸੋਈ ਸੋਈ ਪਾਵੈ ਸੇਵ ਹਰ ਕੇ ਚਰਨ ਰਸਾਇਣ ਜਨ ਮਨ ਦੋਂ ਤੇ ਛੁਟੈ ਭਵ ਜਲ ਜਗ ਤਰਾਇਣ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਵਿੰਦ ਪਰਾਇਣ ਅਵਿਨਾਸੀ ਖੇਮ ਚਾਹੈ ਜੇ ਨਾਨਕ ਸਦਾ ਸਿਮਰ ਨਾਰਾਇਣ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਵਿੰਦ ਪਰਾਇਣ ਅਵਿਨਾਸੀ ਖੇਮ ਚਾਹੈ ਜੇ ਨਾਨਕ ਸਦਾ ਸਿਮਰ ਨਾਰਾਇਣ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿ ਭੰਗ ਔਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨਾ ਹੋਵੇ ਜੇ ਸੋਚੀ ਲਖ ਵਾਰ ਚੁਪੈ ਚੁਪ ਨਾ ਹੋਵੇ ਜੇ ਲਾਇ ਰਹਾ ਜਵਤਾਰ ਭੁਖਿਆ ਭੁੱਖ ਨਾ ਉਤਰੀ ਜੇ ਵਨਾ ਪੁਰੀਆਂ ਭਾਰ ਸਹਿ ਸਿਆਣਪਾ ਲੱਖ ਹੋਏ ਤੇ ਕਨ ਚੱਲੈ ਨਾਲ ਕਿਵ ਸਤਿਆਰਾ ਹੋਈ ਹੈ ਕਿਵ ਕੂੜੈ ਤੁਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ ਹੁਕਮੀ ਹੁਕਮ ਨੀਚ ਹੁਕਮ ਲੈ ਕੇ ਦੁੱਖ ਸੁੱਖ ਪਾਈਐ ਕਨਾ ਹੁਕਮੀ ਬਖਸੀ ਸਿੱਖ ਹੁਕਮੀ ਸਦਾ ਭਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੇ ਜੇ ਬੁਝੈ ਤਾਂ ਹੁਮੈ ਕਹਿ ਨਾ ਕੋਈ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਜਾਂ ਨਿਸ਼ਾਨ ਗਾਵੇ ਕੋ ਗੋਵੜਿਆਂ ਚਾਰ ਗਾਵੇ ਕੋ ਵਿਦਿਆ ਵਿਹੰਬੀ ਚਾਰ ਗਾਵੇ ਕੋ ਸਾਜਰੇ ਤਨਖੇ ਗਾਵੇ ਕੋ ਜੀਵੈ ਫਿਰਤੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵਿਖੇ ਹਾਦਰਾ ਦੂਰ ਕਥਨਾ ਕਥੀ ਮੈਂ ਆਵੇ ਤੋਟ ਕਤ ਕਤ ਕਥੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਥਪੱਪਾ ਹੇ ਜੁਗਾ ਜੁਗੰਤਰ ਖਾਹੀ ਖਾਹੀ ਹੁਕਮੀ ਹੁਕਮ ਚਲਾਏ ਰਾਹੁਲ ਨਾਮ ਸਰੀਸ਼ਰੇ ਪ੍ਰਵਾਹੁ ਸਾਚਾ ਸਾਹਿਬ ਸਾਤਨਾਏ ਪਾਖਿਆ ਭਾਉ ਪਾਰ ਵਾਖੇ ਮੰਗੈ ਦੇਹ ਦੇਂਦਾਤ ਕਰੇ ਦਤਾਰ ਫਿਰ ਕੇ ਅਗੇ ਰੱਖੀਐ ਜਿਤ ਸੰਦਰਵਾਰ ਮੋਹ ਕਬੁਲ ਬੋਲੀਐ ਜਿਥੋਂ ਧਰੇ ਪਿਆਰ ਅਮਰਤ ਮੇਲਾ ਸਤਨਾਮ ਵਡਿਆਈ ਵਿਚਾਰ ਕਰਨੀ ਆਵੇ ਕੁੱਕੜਾ ਨਗਰੀ ਮੁਖ ਦੁਆਰ ਨਾਨਕ ਕਿਵੇਂ ਜਾਣੀਐ ਸਭ ਆਪੇ ਸਿਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਈ ਜਨ ਸੇਵਿਆ ਤਨ ਪਾਇਆ ਮਾਨ ਨਾਨਕ ਗਾਵੀਐ ਗੁਣਗਾਨ ਗਾਵੀਐ ਸੁਣੀਐ ਮਨ ਰੱਖੀਐ ਭਾਉ ਉਪਰ ਹਰ ਸੁਖਰ ਲੈ ਜਾਏ ਗੁਰੂ ਹਰਿ ਗੁਰ ਹੋਵੇ ਦਿਨ ਗੁਰ ਹਰਿਆ ਸਮਾਈ ਗੁਰ ਈਸ਼ਰ ਗੁਰ ਗੁਰਵਰਮਾ ਗੁਰ ਪਾਰਵਤੀ ਮਾਈ ਜਿਉਂ ਜਾਇਆ ਖਾ ਨਾਹੀ ਕਹਿਣਾ ਕਥਨ ਨ ਜਾਈ ਗੁਰਾਇ ਕਦੇ ਬੁਝਾਈ ਸਮਝੀਆਂ ਗਾਇਕ ਦਾਤਾ ਸੁਣ ਸਮਝ ਜਾਈ ਤੀਰਥ ਨਾਵਾਂ ਜੀ ਪ੍ਰਭਾਵਾਂ ਮੈਂ ਪਾਣੇ ਕੇ ਨਾਏ ਕਰੀ ਜੀ ਸਿਰਖ ਉਪਾਈ ਵੇਖਾ ਬਿਨ ਕਰਮਾ ਕੇ ਮਿਲੇ ਲਈ ਮਤ ਜਗਨ ਜਵਾਹਰ ਨਾਨਕ ਜੇਕਰ ਗੁਰ ਕੀ ਸਿੱਖ ਸੁਣੀ ਗੁਰਾਇ ਕਦੇ ਬੁਝਾਈ ਸਮਝੀਆਂ ਗਾਇਕ ਦਾਤਾ ਸੁਣ ਸਮਝ ਜਾਈ ਜੇ ਜੋ ਵਿਚਾਰੇ ਆ ਜਾ ਹੋਰ ਦੁਸੁਣੀ ਹੋਏ ਨਵਾਂ ਖੰਡਾ ਵਜਾਣੀਏ ਨਾਥ ਲੈ ਸਭ ਕੋਏ ਚੰਗਾ ਨਾ ਲਗਾਏ ਗਏ ਅਸੀਂ ਚਾਲੇ ਜੇ ਤੇ ਮਗਰ ਨਾ ਆਵੇ ਤਾਂ ਬਾਦ ਨਾ ਪੁੱਛੈ ਕਿ ਕੀਤਾ ਅੰਦਰ ਕੀਤ ਕਰ ਦੋਸ਼ੀ ਦੋ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਤਿਆ ਗੁਣ ਦੇ ਤਿਆ ਗੁਣ ਸੁਜੇ ਜੇ ਤਿਸ ਗੁਣ ਕੋਈ ਕਰੇ ਸੁਣੈ ਸਰਪੀ ਸੁਰਨਾਥ ਸੁਣੈ ਧਰਤਵਲੇ ਆਕਾਸ਼ ਸੁਣੈ ਦੀਪ ਲੋਕ ਕਾਲ ਸੁਣੈ ਭੁਖਨ ਫਕੇ ਕਾਲ ਨਾਨਕ ਭਗਤਾਂ ਸਦਾ ਵਿਆਸ ਸੁਣੈ ਦੂਹ ਭਗਤਾ ਨਾਸ ਸੁਣੈ ਈਸ਼ਰ ਨੰਦ ਸੁਣੈ ਮੋਕਸ ਲਾਲ ਮੰਦ ਸੁਣੈ ਜੋ ਜੋ ਤਨ ਭੇਦ ਸੁਣੈ ਸਾਸਨ ਸਵੇਦ ਨਾਨਕ ਭਗਤਾਂ ਸਦਾ ਵਿਆਸ ਸੁਣੈ ਦੂਹ ਭਗਤਾ ਨਾਸ ਸੁਣੈ ਸਾਸਨ ਤੋ ਗਿਆਨ ਸੁਣੈ ਅਠਨ ਗਾਇਸ਼ ਨਾਨ
ਸੁਣੇ ਪ੍ਰਗਟ ਪਵੇ ਮਾਨ ਸੁਣੇ ਲਾਗੇ ਸੇ ਧਿਆਨ ਨਾਨਕ ਭਗਤਾਂ ਸਦਾ ਵਿਗਾਸ ਨਾਨਕ ਭਗਤਾਂ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸ ਮੰਨੇ ਕੀ ਜਾਤ ਕਹੀ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਕਾਲ ਕਲ ਨ ਲਿਖਣ ਹਾਰ ਮੰਨੇ ਕਾਵੇ ਕਰਮ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁੱਧ ਹੋਵੇ ਮਨ ਬੁੱਧ ਮੰਨੇ ਸਲੋ ਕੀ ਸੁੱਧ ਮੰਨੇ ਮੋਹ ਜੋਟਾ ਨਾ ਖਾਏ ਮੰਨੇ ਜਮ ਕੇ ਸਾਥ ਮੰਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਾਸਿਓ ਪਰਟ ਜਾਏ ਮੰਨੇ ਮਗਨ ਚੱਲੇ ਪੰਥ ਮੰਨੇ ਧਰਮ ਦੀ ਸੰਬੰਧ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੋਖ ਦੁਆਰ ਮੰਨੇ ਪਰਵਾਰ ਸਧਾਰ ਮੰਨੇ ਕਰ ਤਾਰੇ ਗੁਰ ਸਿੱਖ ਮੰਨੇ ਨਾਨਕ ਭਵੇ ਨਾ ਭੇਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ ਪੰਚ ਸੋਜਨ ਪੰਚਾਂਗੁਰੀ ਧਿਆਨ ਜੇ ਕਹਿ ਕਰੇ ਵਿਚਾਰ ਕਰਤੇ ਕਹਿ ਕਰਨੇ ਨਹੀਂ ਸੁਮਾਰ ਧੋਲ ਧਰਮ ਦਿਆ ਕਰ ਕੁਲ ਤੋ ਥਾ ਕਰ ਕਹਿੰਦੇ ਸੁਣਕੇ ਗੁਪੀ ਜਵੇ ਸੱਚਿਆ ਤੋਰੇ ਉੱਪਰ ਕੇ ਤਾ ਭਾਰ ਧਰਤੀ ਹੋਰ ਪ੍ਰੈ ਹੋਰ ਹੋਰ ਤਿੱਤੇ ਭਾਰਤ ਲੈ ਕਮਜ਼ੋਰ ਜੀ ਯਾਦ ਨਾ ਜੀ ਨਾ ਸਭਨਾਂ ਨੇ ਕਿਹਾ ਬੁਰੀ ਕਲਾਮ ਜੋ ਲੇਖਾ ਲਿਖਿਆ ਨੇ ਕੋਈ ਲੇਖਾ ਲਿਖਿਆ ਕੇਤਾ ਹੋਏ ਤਾਂ ਸੋਨੇ ਰੂਪ ਤੇਜੀ ਦਾਤ ਨੇ ਗੁਣ ਕੂਤ ਪੀਤਾ ਪਸਾਓ ਕੁਕਵਾਲ ਤੇ ਹੋਏ ਲਕਰੀਆ ਕੁਦਰਤ ਦਵਨ ਦੇ ਵਿਚਾਰ ਬਾਲ ਜਾਵੇ ਇੱਕ ਵਾਰ ਜੋ ਤੁਧ ਭਾਵੇ ਸਾਈ ਕਲਿਕਾਰ ਤੂੰ ਸਸਵੰਤ ਤੰਤਾਰ ਅਸੰਖ ਜਾਪ ਸੰਤ ਭਾਵ ਸੰਤ ਪੂਜਾ ਸੰਗ ਤਪਤਾਉ ਸੰਗਮ ਮੁਕਵੇਰ ਪਾਠ ਜੋਗੀ ਜਾਣ ਰਤਨ ਹੋ ਨਾ ਕੋਈ ਜਾਂ ਕਰਤਾ ਸੱਚੀ ਗੋ ਸਾਜੇ ਆਪੇ ਜਾਣੇ ਸੋਈ ਕਿਵ ਕਰ ਆਖਾਂ ਕਿਵ ਸਲਾਹੀ ਜੋਗਰ ਨੀ ਕਿਵ ਜਾਣਾ ਨਾਨਕੇ ਆਖਣ ਸਭ ਕੋ ਆਖੇ ਇੱਕ ਦਿਵਸ ਸਿਆਣਾ ਬਟਾ ਸਹਿਬ ਵੱਡੀ ਨਾ ਆਈ ਕੀਤਾ ਜਾਂ ਕਾ ਹੋ ਗਿਆ ਕਰ ਕਰ ਵੇਖੇ ਤੁਮ ਹਾਰ ਨਾਨਕ ਸਾਚੀ ਕਾਰ ਦੇਖ ਲੈ ਤੂੰ ਸਵਾਮੀ ਮਾਂ
ਗੁਰਜੀ ਪਿਆਰੀ ਸਾਹਿਬ ਸੰਗਤ ਜੀਓ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਆਉਂਦਿਆਂ ਹੋਇਆਂ ਇੱਕ ਪਾਸੀ ਸਿੰਘ ਦਾ ਮੋਬਾਈਲ ਗੱਡੀ ਵਿੱਚ ਰਹਿ ਗਿਆ ਹੈ। ਜਿਸ ਦੀ ਗੱਡੀ ਵਿੱਚ ਹੋਵੇ ਉਹ ਪਹੁੰਚਾਉਣ ਦੀ ਕਿਰਪਾਲਤਾ ਕਰੇ ਜੀ। ਦੁਬਾਰਾ ਫਿਰ ਬੇਨਤੀ ਹੈ, ਇੱਕ ਪਾਸੀ ਸਿੰਘ ਦਾ ਮੋਬਾਈਲ ਮਹਾਰਾਜ ਦੇ ਸਰੂਪ ਲਿਆਉਂਦਿਆਂ ਹੋਇਆਂ ਗੱਡੀ ਵਿੱਚ ਰਹਿ ਗਿਆ ਹੈ। ਜਿਸ ਵੀ ਵੀਰ ਨੂੰ ਮਿਲੇ ਉਹ ਜਥੇਦਾਰ ਬੁੱਧ ਸਿੰਘ ਨੂੰ ਬਚਾਉਣ ਦੀ ਕਿਰਪਾਲਤਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
संसार विकास जना करियो ब्रह्म ज्ञानी जिता जगाई प्यारे रास अकत कता दिन जानी जागु आए कोई बिहाजो और गुरते मनाया तेरा